ਇੱਕ ਦੂਜੇ ਨੂੰ ਉਤਸ਼ਾਹਿਤ ਕਰਦੇ ਆ ਇਨ ਲਾਈਫ ਦੇ ਸਟ੍ਰੈਚ ਸਟੈਪ ਔਨ ਈਚ ਅਦਰ ਟੂ ਗ੍ਰੋ ਅਪ ਬਟ ਇਨ ਅ ਕ੍ਰਿਸਚੀਅਨ ਲਾਈਫ ਇਟਸ ਅ ਰੇਸ ਵੇਅਰ ਵੀ ਹੋਲਡ ਔਨ ਈਚ ਅਦਰਸ ਹੈਂਡ ਐਂਡ ਦੇ ਲੈਟਸ ਕ੍ਰੀਏਟ ਨਿੱਜੀ ਤੌਰ ਤੇ ਨਿੱਜੀ ਕੰਪਨੀ ਦੇ ਵਿੱਚ ਉਹ ਤੁਹਾਨੂੰ ਅੱਗੇ ਨਹੀਂ ਵਧਣ ਦੇਣਗੇ ਪਰ ਮਸੀਹ ਜ਼ਿੰਦਗੀ ਦੇ ਵਿੱਚ ਇੱਕ ਦੂਜੇ ਨੂੰ ਨਾਂ ਲੈ ਕੇ ਚੱਲਦੇ ਨੇ ਇਟ ਵਿਦ ਵਾਚ ਸਟ੍ਰੈਚ ਦਾ ਵੀ ਰਨਿੰਗ ਹੇਅਰ ਅਸੀਂ ਕਿਹੜੀ ਦੌੜ ਨੂੰ ਦੌੜ ਵੀ ਆਰ ਗੋਇੰਗ ਫੋਰਵਰਡ ਐਂਡ ਵੀ ਆਰ ਹੀ ਇਸ ਇਨ ਹੀ ਦੈਟ ਯੂ ਹੈਵ ਪਾਸ ਅਸੀਂ ਕਿਹੜੀ ਤਾਕਤ ਲੈ ਕੇ ਦੌੜਦੇ ਪਏ ਆ ਪਰਮੇਸ਼ਰ ਨੇ ਸਾਨੂੰ ਪਵਿੱਤਰ ਆਤਮਾ ਦਿੱਤੀ ਪਈ ਹੈ ਕਿ ਅਸੀਂ ਉਹਦੀ ਸਮਰਥ ਨਾਲ ਅੱਗੇ ਵਧੀਏ ਵੇਅਰ ਇਸ ਆਵਰ ਆਈਸ ਫੋਕਸਡ ਔਨ ਸਾਡੀਆਂ ਹੀ ਪੇਡ ਅ ਕੰਪਲੀਟ ਪ੍ਰਾਈਸ ਉਹਨੇ ਇਹਦਾ ਇੱਕ ਮੁੱਲ ਦਿੱਤਾ ਹੋਇਆ ਹੈ ਹੀ ਡਾਈਡ ਫॉर ਮਾਈ ਸਿਨਸ ਉਹ ਮੇਰੇ ਪਾਪਾਂ ਵਾਸਤੇ ਮਰ ਗਿਆ ਹੀ ਦ ਸਿਨਸ ਆਫ ਯੈਸਟਰਡੇ ਔਰ ਮੇਰੇ ਕੱਲ ਦੇ ਪਾਪਾਂ ਵਾਸਤੇ ਦ ਸਿਨਸ ਆਫ ਟੁਡੇ ਅੱਜ ਦੇ ਗੁਨਾਹਾਂ ਵਾਸਤੇ ਐਂਡ ਦ ਸਿਨਸ ਆਫ ਟੁਮਾਰੋ ਔਰ ਕੱਲ ਦੇ ਗੁਨਾਹਾਂ ਦੇ ਵਾਸਤੇ ਐਂਡ ਦ ਸੇਮ ਸ਼ਮਸੀ ਤੁਹਾਡੇ ਸਾਰੇ ਦੇ ਵਾਸਤੇ ਹੈ ਕਿ ਯੂ ਹੈਵ ਨਾਟ ਨੋਨ ਦ ਲਾਰਡ ਜੇਕਰ ਤੁਸੀਂ ਇਹ ਤੱਕ ਨੂੰ ਨਹੀਂ ਜਾਣਿਆ ਦ ਲਾਰਡ ਹੂ ਹੈ ਸੇਵਡ ਅਸ ਉਸ ਪਰਮੇਸ਼ਰ ਨੇ ਜਿਹਨੇ ਮੈਨੂੰ ਸਾਨੂੰ ਬਚਾਇਆ ਹੀ ਇਸ ਆਸਕਿੰਗ ਯੂ ਹੀ ਪੇਡ ਅ ਪ੍ਰਾਈਸ ਆਲਰੇਡੀ ਆਰ ਯੂ ਵਿਲਿੰਗ ਟੂ ਸੀਕ ਹਿਮ ਔਰ ਉਹ ਤੁਹਾਨੂੰ ਵੀ ਪੁੱਛਦਾ ਪਿਆ ਕਿ ਉਹਨੇ ਤੁਹਾਡੇ ਸਾਰੇ ਦੇ ਗੁਨਾਹਾਂ ਦਾ ਜਿਹੜਾ ਮੁੱਲ ਚੁਕਾ ਦਿੱਤਾ ਹੈ ਕਿ ਤੁਸੀਂ ਉਸ ਨੂੰ ਲੱਭਦੇ ਜੇ ਇਫ ਯੂ ਆਰ ਵਿਲਿੰਗ ਟੂ ਚੇਂਜ ਯੋਰ ਲਾਈਫ ਜੇਕਰ ਤੁਸੀਂ ਆਪਣੇ ਜੀਵਨ ਨੂੰ ਬਦਲਣ ਦੀ ਇੱਛਾ ਰੱਖਦੇ ਜੇ ਯੂ ਹੈਵ ਨੈਵਰ ਨੋਨ ਦ ਲਾਰਡ ਜੇਕਰ ਤੁਸੀਂ ਪਹਿਲਾਂ ਪਰਮੇਸ਼ਰ ਮਸੀਹ ਨੂੰ ਨਹੀਂ ਜਾਣਿਆ ਦ ਲਾਰਡ ਸੇਡ ਆਈ ਹੈਵ ਇੰਟਰਸਟਡ ਇਨ ਯੋਰ ਲਾਈਫ ਉਹ ਕਹਿੰਦਾ ਕਿ ਮੇਰੀਆਂ ਨਜ਼ਰਾਂ ਤੇਰੀ ਜ਼ਿੰਦਗੀ ਦੇ ਵਿੱਚ ਬਿਕੋਜ਼ ਹੀ ਹੈਸ ਸੇਵਡ ਸੋ ਮਨੀ ਪੀਪਲ ਐਂਡ ਯੋਰ ਲਾਈਫ ਇਸ ਇਕੁਅਲੀ ਇੰਪੋਰਟੈਂਟ ਐਂਡ ਆਈ ਕੇਅਰ ਫॉर ਯੂ ਇਨ ਦ ਵਰਲਡ ਦ ਲਾਰਡ ਸੇਡ ਟੂ ਈਚ ਵਨ ਹਿਅਰ ਤੁਹਾਡੇ ਬਹੁਤਿਆਂ ਦੀ ਜ਼ਿੰਦਗੀ ਨੂੰ ਬਦਲੇ ਬਹੁਤਿਆਂ ਨੂੰ ਬਚਾਏ ਔਰ ਉਸ ਦੀਆਂ ਨਜ਼ਰਾਂ ਤੁਹਾਡੇ ਉੱਤੇ ਨੇ ਔਰ ਚਾਹੁੰਦਾ ਨੇ ਕਿ ਤੁਸੀਂ ਵੀ ਬਚਾਏ ਜਾਓ ਦੇਰ ਆਰ ਸੋ ਮਨੀ ਥਿੰਗਸ ਵੀ ਕੈਨ ਬ੍ਰੈਗ ਅਬਾਊਟ ਮਤਲਬ ਬਹੁਤ ਸਾਰੀਆਂ ਚੀਜ਼ਾਂ ਦੀ